जिन्ना गर्म या जिन्ना ठंडा ठीक हो गया। जो वाल खुलना है उन्दे पानी गर्म जाना है ठीक हो गया। इंजन ले जाएगा इंजन विचो जरा खुलना शुरू हो जाएगा उस तो बाद जो पानी सर्कुलेट होके वापसी। अस्सलाम वालेकुम दोस्तों की हाल चाल ने, उम्मीद है कि तुसी सब ठीक ठाक होवोगे। मैं हाँ इबने कासम ते ए है तुहाडा अपना यूट्यूब चैनल ट्रैक्टर विलाग। दोस्तों अज दी वीडियो जिहड़ी है ना बड़ी ही इंपोर्टेंट है, खास करके मैसीज दे जिहड़े व्यूअर्स ने मैसीज दे मालक ने ट्रैक्टर के उन्होंने वास्ते तो बड़ी ही खास वीडियो होने वाली है। तो देखने यह आया है कि अक्सर ट्रैक्टर जोड़े हैं ना वो कोई लोड से गर्म हो जाते हैं। तो एक तो थोनों एक नुस्खा दसना है कि उनके नाल कम अज कम अक्सर जोड़े मैसी ट्रैक्टर के ना उन्होंने ये शिकायत होती है कि यार ना इंजन के जोड़ा तेल है ना ये बहुत कम है। इंजन के ट्रैक्टर इंजन के जोड़ा तेल है ना मैसी के वो कम है। फोर्ड फीड वेखो ना 640 न्यू हालैंड उन 11-12 लीटर तेल पाते हैं। इंजन में सुकून रहा, इंजन ठंडा रहा, कोई एडा मसला नहीं होंगे। तो जोड़ा 75 ये 85 आस पाव होने के बावजूद इनके तेल जोड़ा है वह घट रखा जाता है। तो इनका हल की है तो साढ़े ना अच्छ मिस्त्री नाजम साहब ने माशाला एक्सपीरियंस भी हैं तो साढ़े इलाके तो माशाला इन्हों की उन्ना इस टाइम धूम मची हुई है। माशाला इतने ट्रैक्टर की लाइन लगी होती है। मैं सीधे स्पैशल कार मिस्त्री ने मकैनिक कह सकते हैं, असं तो फोरमैन इंजीनियर ही कहेंगे, इंजीनियर साहब ने तो उन्होंने रबता उन्होंने पूछने हैं कि इंजन गर्म क्यों होता है। तो एक हल जोड़ा है वह भी पूछने हैं कि वह हल की है खास करके 85 के वास्ते। अस्सलाम वालेकुम जी। वालेकुम सलाम नाजम साहब, की हाल ने जी? अल्लाह पाक का शुक्र है, सुनाओ। अल्लाह का करम। अच्छा नाजम भाई कितनी देर हो गई काम करदे नु? जी मेनू तकरीबन 9 साल हो चुके हैं। 9 साल हुन माशाल्लाह ठीक कर लेंदे जी? जी अल्हम्दुलिल्लाह। अपनी दुकान पाई नु कितनी देर हो गई? जी तकरीबन हो गए ना 7-8 साल हो गए। 7-8 साल, 2-3 सालों के बीच माशाल्लाह काम कर लिया। हां जी चलो। अच्छा जी गल ये है कि सानू ये दसो मैसी गर्म क्यों होंदा है, खास करके जदों लोड बनांदा थ्रैशर वगैरह ते इने गर्म क्यों होंदा? मैसी दा गर्म होण दा 2-3 हल हैगे ने। अच्छा की वजह हैगे ने? 2-3 वजह हैगे ने। मसलन पहली गल तो यह है कि जो थ्रैशर के ट्रैक्टर लगे होंगे अक्सर मालक उत्ते ड्राइवर ख्याल नहीं करता ट्रैक्टर का, रेडिएटर बंद हो जाता है उस वजह तो भी गर्म हो जाता ट्रैक्टर। अच्छा एक नंबर एक तो दूसरे नंबर पर जी इस तरह होंगे कि अक्सर ट्रैक्टर पानी गर्म बलता है ना जी, हैड भी लीक हो जाता है, फिर ज्यादातर मसला उस चीज तो हो जाता है। अच्छा सही हो गया। तीसरे नंबर पर जो गैसकट क्रॉस होना है ना जी उदो ट्रैक्टर लोड भी लेना है, उन्हें जनाब गर्म भी होना, हीट अप इन्ना हो जाना क्या जिम्मे इंजन में अग लग चुकी। गैसकट क्रॉस गैसकट भी आंदा ना अक्सर भी गर्म होने गैसकट क्रॉस हो जाते हैं फिर ट्रैक्टर लोड लैन लग जाता है। अच्छा तो लोड लैना ट्रैक्टर ने ऑटोमैटिक ट्रैक्टर ने बंद होना है, सही पानी उबाल के बाहर सुट देना है। सही हो गया। तो इन्हें एक और भी है जी कि अक्सर बंदे आते हैं जी मोबलैल थोड़ा है, मोबलैल की वजह लग जाती, मोबलैल इन्ना इशू नहीं होंगे लेकिन बेहतर यह हो जाता है कि उन्हें मोबलैल की ताकत बद जाती है, जिते 8 पैंता उतो तुसी 9 कर दियो फिल्टर वड्डा ला दियो फीएट वाला। किंदे विच? इंदे 85 विच। अच्छा 85 तुसी जिते 8 पैंता उथे 9 कर दियो फिल्टर फीएट वाला ला दियो। अच्छा तो उंदा कोई साइड इफेक्ट? उंदे नाल कोई उस कोई मुश्किल नहीं, उनू कोई आंदी इंजन नू जा कोन दे वास्ते कोई वजह नहीं बनदी, लेकिन उंदे वास्ते बेहतर हो जाएगा कि जिते 8 पैंता 9 लीटर मोबलैल पै जाना। अपनी मिसाल ही कर लो जिवें आपां आम रूटीन दो रोटियां खा लैंदे आं, अक्सर आपां ज्यादातर भुख बंदे ने खा लैंदे आं ते कोन दे कोई आपां नू मसला मसायल नहीं पैदा होता। सही हो गया। इस तक इस तरह करके कि आप 9 लीटर तेल पा दिए ते फिल्टर वड्डा ला दो अपना माशा लंबे ब्रीक हो दो वड्डियां। अच्छा नाजम साहब ना एक और गल है कि अक्सर लोग जड़े हैं ना ये मैं देखे 85-40 ये ना वाल कटा देंगे ने थर्मस्टेट वाल, ये वाल कटवाना चाहिए कि नहीं कटवाना चाहिए? गर्म हो जाए तो ट्रैक्टर अगर कोई हरकत करता है तो उनका हल करना चाहिए, वाल नहीं करना चाहिए। कंपनी जिथे देखो इस टाइम 85-28 लाख का हो गया, 38 लाख का हो गया जी, 38 लाख का उन्हें चाह के ना वो वो 2000 के आइटम कर लो वाल,
ਉਹਨਾਂ ਪਾ ਕੇ ਭੇਜਿਆ ਹੈ ਕਿਸੇ ਮਕਸਦ ਲਈ ਭੇਜਿਆ ਹੈ ਨਾ, ਇਸ ਤਰ੍ਹਾਂ ਤਾਂ ਨਹੀਂ ਭੇਜਿਆ। ਕੀ ਮਕਸਦ ਹੁੰਦਾ? ਮਕਸਦ ਹੁੰਦਾ ਇਹ ਹੁੰਦਾ ਹੈ ਕਿ ਜਿਹੜਾ ਟੈਂਪਰੇਚਰ ਹੁੰਦਾ ਹੈ ਨਾ 85.9 ਜਾਂ ਜਿਹੜਾ ਵੀ ਟਰੈਕਟਰ ਹੈ ਉਹਦੀ ਇੱਕ ਡਿਗਰੀ ਹੁੰਦੀ ਦਰਜਾ ਹਰਾਰਤ ਹੁੰਦਾ ਹੈ, ਜਿੱਦਾਂ ਕਿ 85 ਦਾ 85 ਡਿਗਰੀ ਹਰਾਰਤ ਹੁੰਦਾ ਗਿਆ ਦਰਜਾ ਹਰਾਰਤ ਉਹਦੇ ਚ ਆ ਕੇ ਜਦੋਂ ਟਰੈਕਟਰ ਗਰਮ ਹੋਣਾ ਹੈ ਨਾ ਥੋੜੀ ਦੇਰ ਚੱਲੇ ਲੱਗ 5-10 ਮਿੰਟ ਉਸ ਟਾਈਮ ਉਹਦਾ ਦਰਜਾ ਹਰਾਰਤ ਪੂਰਾ ਹੋਣਾ ਤੇ ਹਵਾ ਵਾਲ ਖੁੱਲ ਜਾਣਾ। ਜਦੋਂ ਖੁੱਲਣਾ ਹੈ ਉਹਨੂੰ ਆਪਣੀ ਮਿਕਦਾਰ ਨੂੰ ਪਾਣੀ ਇੰਜਨ ਨੂੰ ਚਾਹੀਦਾ ਹੁੰਦਾ ਹੈ ਜਿੰਨਾ ਗਰਮ ਜਾਂ ਜਿੰਨਾ ਠੰਡਾ, ਠੀਕ ਹੋ ਗਿਆ। ਜਦੋਂ ਵਾਲ ਖੁੱਲਣਾ ਹੈ ਉਹਦੇ ਲਈ ਪਾਣੀ ਗਰਮ ਜਾਣਾ ਹੈ, ਠੀਕ ਹੋ ਗਿਆ। ਇੰਜਨ ਲੈ ਜਾਏਗਾ ਇੰਜਨ ਵਿੱਚੋਂ ਜਿਹੜਾ ਖੁੱਲਣਾ ਸ਼ੁਰੂ ਹੋ ਜਾਏਗਾ, ਉਸ ਤੋਂ ਬਾਅਦ ਜਦੋਂ ਪਾਣੀ ਸਰਕੂਲੇਟ ਹੋ ਕੇ ਵਾਪਸੀ ਆਉਂਦਾ ਹੈ ਫਿਰ ਥੱਲੇ ਆਉਂਦਾ ਰੇਡੀਏਟਰ ਤੇ ਥੱਲੇ ਟੈਂਕੀ ਹੁੰਦੀ ਹੈ ਉਹਦੇ ਚ ਆ ਕੇ ਪਾਣੀ ਠੰਡਾ ਹੋ ਜਾਂਦਾ ਹੈ, ਠੀਕ ਹੋ ਗਿਆ। ਫਿਰ ਪਾਣੀ ਉੱਤੇ ਚਲਾ ਜਾਂਦਾ ਹੈ ਸਰਕਲ ਚਲਾਉਂਦਾ ਹੈ, ਪਾਣੀ ਉਸੇ ਤਰ੍ਹਾਂ ਗਰਮ ਠੰਡਾ ਹੁੰਦਾ ਰਹਿੰਦਾ ਹੈ, ਉਹਨੂੰ ਆਪਦੇ ਮਿਕਦਾਰ ਦੇ ਬਰਾਬਰ ਰੱਖਦਾ ਹੈ ਜਨੋਂ। ਇਹ ਵਾਲ ਦਾ ਕਮਾਲ ਹੈ, ਇਹ ਵਾਲ ਦਾ ਕਮਾਲ ਹੈ। ਲੇਕਿਨ ਜਦੋਂ ਆਪਾਂ ਵਾਲ ਕੱਢ ਦੇਣਾ ਨਾ ਜੀ ਪਾਣੀ ਡਾਇਰੈਕਟ ਹੋ ਜਾਣਾ ਹੈ, ਉਹਦੇ ਚ ਕੋਈ ਉਹਨੇ ਗਰਮ ਨੀ ਕਰਨਾ ਕੋਈ ਠੰਡਾ ਨੀ ਕਰਨਾ, ਜਿਸ ਤਰ੍ਹਾਂ ਦਾ ਪਾਣੀ ਆਉਣਾ ਉਹਨੇ ਉਸ ਤਰ੍ਹਾਂ ਦਾ ਯੂਜ ਕਰਨਾ ਹੈ। ਲੇਕਿਨ ਉਹਦੇ ਵਾਸਤੇ ਇੰਜਨ ਨੂੰ ਮਸਲਾ ਹੁੰਦਾ ਹੈ। ਚਲੋ ਤੁਹਾਡੇ ਕਹਿਣ ਦਾ ਨੁਕਸਾਨ ਹੈਗਾ, ਤੁਹਾਡੇ ਕਹਿਣ ਦਾ ਮਕਸਦ ਇਹ ਹੈ ਕਿ ਵਾਲ ਜਿਹੜਾ ਹੈ ਕੱਢਣਾ ਨਹੀਂ ਚਾਹੀਦਾ, ਇਹ ਨਿਕਲਣਾ ਚਾਹੀਦਾ, ਬਿਲਕੁਲ ਨੁਕਸਾਨ ਹੈਗਾ। ਅਕਸਰ ਸਾਡੇ ਮਿਸਤਰੀਆਂ ਦੇ ਕਰਕੇ ਸਾਜਿਸ਼ ਬਣ ਗਈ ਹੈ, ਵਾਲ ਕੱਢ ਦਿਓ ਜੀ ਇਹ ਪਹਾੜੀ ਇਲਾਕਾ ਹੈ ਠੰਡਾ ਇਲਾਕਾ ਹੈ ਇਸਤੇਮਾਲ ਕਰਨਾ ਇਹਦਾ ਇੱਥੇ ਆਪਣਿਆਂ 'ਚ ਨਹੀਂ ਆਉਣਾ, ਲੇਕਿਨ ਨਹੀਂ ਇਹ ਗਲਤ ਹੈ। ਅਕਸਰ ਆਪਣੇ ਜ਼ਿੰਮੇਦਾਰਾਂ ਭਾਈ ਜਾਂ ਡਰਾਈਵਰ ਭਾਈ ਹੋ ਗਏ ਇਹਨਾਂ ਦੀਆਂ ਗੱਲਾਂ ਹੀ ਆਉਂਦੀਆਂ ਨੇ, ਜਦੋਂ ਸ਼ੀਲਡਾ ਆਪਾਂ ਲਾਤੀਆਂ ਜਿਹੜੀ ਇੰਜਨ ਦੀ ਹਵਾ ਹੈ ਉਹ ਤਾਂ ਸਾਈਡਾਂ ਤੋਂ ਬਾਹਰ ਨਿਕਲ ਗਏ, ਠੀਕ ਹੋ ਗਿਆ। ਇੰਜਨ ਹਵਾ ਤੋਂ ਹੀ ਲੱਗਣੀ, ਜੇ ਕੁਮਾਰ ਚੱਲਦੀ ਪਈ ਹੈ ਉਹ ਹੀ ਲੱਗਣੀ, ਨਹੀਂ ਤਾਂ ਇੰਜਨ ਹਵਾ ਕੋਈ ਨਹੀਂ ਪਹੁੰਚਣੀ, ਪੱਖੇ ਦੀ ਆਵਾਜ਼ ਸਾਰੀ ਬਾਹਰ ਨਿਕਲ ਜਾਂਦੀ ਹੈ। ਬਿਹਤਰ ਇਹ ਕਿ ਸ਼ੀਲਡਾਂ ਲੱਗੀਆਂ ਹੋਣ, ਉਹਦੀ ਜਿਹੜੀ ਆਪਣੀ ਹਵਾ ਹੈ ਉਹ ਇੰਜਨ ਨੂੰ ਬੈਕ ਲੱਗੇ ਦੀ ਸ਼ੀਲਡਾਂ ਦੇ ਨਾਲ ਤਾਂ ਇੰਜਨ ਠੰਡਾ ਰਹਿਣਾ, ਇੰਜਨ ਨੂੰ ਸਕੂਨ ਰਹਿਦਾ। ਜਦੋਂ ਆਪਾਂ ਸ਼ੀਲਡਾਂ ਲਾਤੇ ਤਾਂ ਉਹਦੇ 'ਚ ਉਹਨਾਂ ਨਾਲ ਟਰੈਕਟਰ ਦਾ ਕੋਈ ਫਾਇਦਾ ਨਹੀਂ, ਹਵਾ ਦਾ ਕੋਈ ਕੁਛ ਨਹੀਂ, ਉਹਦੇ ਨੁਕਸਾਨ ਹੈਗਾ, ਸ਼ੀਲਡਾਂ ਲਾਜ਼ਮ ਨੇ। ਅੱਛਾ ਜੀ, ਕਹਿਣ ਦਾ ਮਕਸਦ ਇਹ ਹੈ ਕਿ ਜਿਹੜੀ ਹਵਾ ਜਿਹੜੀ ਠੰਡੀ ਹਵਾ ਹੈ ਉਹ ਤਾਂ ਲੱਗਦੀ ਨਹੀਂ, ਉਹ ਨਹੀਂ ਲੱਗਦੀ, ਟਕਰਾਕ ਨਿਕਲ ਜਾਂਦੀ ਸਾਈਡਾਂ ਤੋਂ ਜਾਂ ਛਿੰਡਾਂ ਖੁੱਲੀਆਂ ਪੱਖਾ ਖੁੱਲ ਗਿਆ ਉਹਦੇ 'ਚ ਕੋਈ ਜਾਂਦੀ ਹਵਾ ਦਾ ਕੰਟਰੋਲ ਨਹੀਂ ਰਹਿੰਦਾ, ਕੋਈ ਰੁਕਣ ਦਾ ਮਸਲਾ ਨਹੀਂ ਹੁੰਦਾ, ਆਪਦੇ ਆਪ ਡਾਇਰੈਕਟ ਹੋ ਜਾਂਦੀ ਹਵਾ ਜਿਹਦਾ ਦਿਲ ਕਿਤਾ ਨਿਕਲ ਗਈ। ਸਹੀ ਹੋ ਗਿਆ, ਛਿੰਡਾਂ ਲੱਗੀਆਂ ਹੁੰਦੀਆਂ ਪੱਖਾ ਚੱਲਦਾ ਹੋਣਾ, ਹਵਾ ਜਿਹੜੀ ਛਿੰਡਾਂ ਨਾਲ ਲੱਗ ਕੇ ਤੋਂ ਇੰਜਨ ਨਾਲ ਜਾਣੀ ਹੈ, ਠੀਕ ਹੋ ਗਿਆ। ਉਹ ਬੈਕ ਫਿਰ ਬਾਹਰ ਨਹੀਂ ਨਿਕਲਣੀ ਜਦੋਂ ਛਿੰਡਾਂ ਲੱਗੀਆਂ ਹੋਣੀਆਂ ਨੇ ਤੇ ਉਹ ਹਵਾ ਇੰਜਨ ਨੂੰ ਮਿਲਣੀ ਹੈ। ਸਹੀ ਹੋ ਗਿਆ, ਚਲੋ ਸ਼ੁਕਰੀਆ ਨਾਜ਼ਮ ਸਾਹਿਬ ਜੀ, ਠੀਕ ਹੋ। ਅੱਛਾ ਦੋਸਤੋ, ਨਾ ਇਹ ਮਿਸਤਰੀ ਨਾਜ਼ਮ ਸਾਹਿਬ ਸਨ ਅਤੇ ਇਸ ਤੋਂ ਇਲਾਵਾ ਸਾਡੇ ਕੋਲ ਮਿਲਤ ਦੇ ਮਿਸਤਰੀ ਨੇ, ਉਹਨਾਂ ਦਾ ਵੀ ਇਹ ਹੀ ਕਹਿਣਾ ਹੈ ਕਿ ਜਿੰਨੇ ਵੀ ਟਰੈਕਟਰ ਹੋਣ ਨਾ ਉਹਨਾਂ ਦੇ ਵਿੱਚ ਇਹ ਜਿਹੜਾ ਥਰਮਸਟ ਵਾਲ ਹੈ ਇਹ ਬਿਲਕੁਲ ਨਹੀਂ ਕੱਢਣਾ ਚਾਹੀਦਾ। ਇਹ ਇੰਜੀਨੀਅਰ ਨੇ, ਇੱਕ ਮਿਲਤ ਕੰਪਨੀ ਨੇ ਆਪਣੀ ਇੱਕ ਇੰਜੀਨੀਅਰ ਦੀ ਸੋਚ ਤੋਂ ਬਾਅਦ ਲਾਇਆ ਗਿਆ ਕਿ ਇਹ ਜਿਹੜਾ ਨਾ ਟਰੈਕਟਰ ਦੀ ਸਰਕੂਲੇਸ਼ਨ ਨੂੰ ਬਰਕਰਾਰ ਰੱਖੇਗਾ। ਅਤੇ ਦੂਸਰੀ ਗੱਲ ਇਹ ਹੈ ਕਿ ਜਿਹੜੀ ਅਸੀਂ ਸ਼ੀਲਡਾਂ ਲਾ ਦਿੰਦੇ ਹਾਂ ਨਾ ਇਹ ਨੁਕਸਾਨਦੇਹ ਨੇ, ਕਿਉਂਕਿ ਹਵਾ ਕ੍ਰਾਸ ਹੋ ਜਾਣੀ ਹੈ, ਠੰਡੀ ਹਵਾ ਲੱਗਣੀ ਕੋਈ ਨਹੀਂ। ਉਹਦਾ ਮਕਸਦ ਹੀ ਇਹ ਹੁੰਦਾ ਹੈ, ਸ਼ੀਲਡਾਂ ਲੱਗੀਆਂ ਹੁੰਦਾ ਕਿ ਠੰਡੀ ਹਵਾ ਅੰਦਰ ਰਹੇ, ਜਦੋਂ ਉਹ ਠੰਡੀ ਹੋ ਕੇ ਗਰਮ ਹੋ ਕੇ ਬਾਹਰ ਨਿਕਲੇਗੀ ਤਾਂ ਨਵੀਂ ਠੰਡੀ ਹਵਾ ਉਹਦੀ ਜਗ੍ਹਾ ਲਵੇਗੀ। ਅਤੇ ਇਹ ਸਾਡੇ ਕਿਸਾਨ ਭਰਾਵਾਂ ਨੂੰ ਮਸ਼ਹੂਰ ਹੈ ਕਿ ਇੱਕ ਨੰਬਰ ਇੱਕ ਮੈਸੀ ਦੀ ਸ਼ੀਲਡਾਂ ਨਾ ਲਾਵਣ ਅਤੇ ਨੰਬਰ 2 ਥਰਮਸਟ ਵਾਲ ਜਿਹੜਾ ਉਹ ਬਿਲਕੁਲ ਨਾ ਕੱਢੇ, ਜੋ ਮਸਲਾ ਟਰੈਕਟਰ ਗਰਮ ਹੁੰਦਾ ਹੈ ਉਹਦਾ ਹੱਲ ਕਰਾਵਣਾ। ਸਹੀ ਹੋ ਗਿਆ, ਉਹਦਾ ਜਿਹੜਾ ਹੱਲ ਨਿਕਲਣਾ ਚਾਹੀਦਾ ਉਹਦਾ ਪਹਿਲੇ ਹੱਲ ਕਰਾਵਣਾ। ਸਹੀ ਹੋ ਗਿਆ, ਠੀਕ ਹੋ ਗਿਆ। ਹੱਲ ਨਾ ਆਵੇ ਵੇਖਣ ਵੀ ਅਸੀਂ ਸਾਰਾ ਕਰਾਈ ਬੈਠੇ ਹਾਂ ਨਹੀਂ ਰੁਕਦਾ ਪਿਆ, ਫਿਰ ਥਰਮਾਸਟੇਟ ਵਾਲ ਬਾਹਰ ਕੱਢੋ, ਪਾਣੀ ਇੱਕ ਸਿਲੰਡਰ ਤੇ ਲੈ ਜਾਓ, ਪਾਣੀ ਗਰਮ ਕਰਕੇ ਉਹਦੇ ਵਿੱਚ ਛੱਡ ਦਿਓ, ਠੀਕ ਹੈ, ਠੀਕ ਹੋ ਗਿਆ। ਜਦੋਂ ਪਾਣੀ ਉਬਾਲੇ ਖਾਵਣ ਲੱਗ ਪਵੇ ਉਹਦੇ ਵਿੱਚ ਤੁਸੀਂ ਵਾਲ ਰੱਖ ਦੇਣਾ, ਜਦੋਂ ਰੱਖੋ ਤੇ ਵਾਲ ਜੇ ਵਾਲ ਠੀਕ ਹੋਇਆ ਤੇ ਉਹ ਜਿਹੜਾ ਸਪਰਿੰਗ ਹੁੰਦਾ ਸੁੰਗਲ ਜਾਂਦਾ ਵਾਲ ਖੁੱਲ ਜਾਂਦੀ ਪਾਣੀ ਉਹਦਾ ਆ ਜਾਏਗਾ। ਸਹੀ ਹੋ ਗਿਆ, ਠੀਕ ਹੋ ਗਿਆ। ਅਗਰ ਉਹ ਸੀਲ ਹੋ ਚੁੱਕਿਆ ਵਾਲ ਉਹ ਖੁੱਲਣਾ ਨਹੀਂ ਹੈ, ਫਿਰ ਉਹ ਸਮਝੋ ਵਾਲ ਸਾਡਾ ਖਰਾਬ ਹੈ, ਸਾਡੇ ਵਾਲ ਚ ਨੁਕਸ, ਸਾਡੇ ਟਰੈਕਟਰ ਚ ਨੁਕਸ ਨਹੀਂ ਹੈਗਾ। ਸਹੀ ਹੋ ਗਿਆ, ਠੀਕ ਹੋ ਗਿਆ, ਰੁੱਟ ਪਏ ਵਾਲ ਨਵਾਂ ਪਾ ਦਿਓ। ਚਲੋ ਸ਼ੁਕਰੀਆ ਜੀ, ਓਕੇ ਸਰ, ਮਿਹਰਬਾਨੀ।